ਤੇ ਹੁਣ ਵਾਰੀ ਆ ਤੁਹਾਡੇ ਗਿੱਬੇ ਵਾਲੇ ਜਾਮੇ ਦੀ ਲੈ ਜਾਓ ਜੀ ਯਾਰ ਜਿੱਤ ਲਓ ਜਾਮਾ ਯਾਰ ਤੁਹਾਡੇ ਤੋਂ ਜਾਮਾ ਨੇ ਜਿੱਤੇ ਇੱਧਰ ਗਿੰਨੀ ਦੀ ਸਲਾਹ ਬਦਲਦੀ ਜਾਂਦੀ ਹੈ ਗਿੰਨੀ ਦੀ ਸਲਾਹ ਬਦਲਦੀ ਜਾਂਦੀ ਹੈ जिहड़ा इहदे गेयर सी ना इह गेयरां दे विच्चों गेयर वाली हांडी दे विच्चों बैरिंग दी आ गोली निकली हैगी ते गोली किसे तरीके डिग गई होगी कम कम करदे होए ते उहदे करके ही जिहड़ा इहदा गरारियां दा गेयर दी गरारियां इहदियां दा थोड़ा बहुता नुकसान होया उह वी आ गोली करके आ क्योंकि आ देख लो इहदा गेयर दी गरारियां दा जिहड़ा नुकसान होया गा इह तां ही होया देखो साइड ते इहदे विच्चों आ गोली निकली आ हाँ जी दोस्तों जिंदगी दीआं खेडां दे विच एक बार फिर तुहाडा स्वागत है। वीडियो की शुरुआत करते हैं बई अज दूसरा दिन हैगा तो आप एक तरह नाल हुण सीरीज ही बनावांगे फोर्ड 3050 साल पुराना जिहड़ा ट्रैक्टर आपां ने खोलियागा उहदा पहला पार्ट कल पाया सी ते अज दूसरा पार्ट है तो ट्रैक्टर पूरा चंगी तरह खुल चुका हैगा तो उहदे विच की सानूं नवां देखण नूं मिलिया की दिक्कतां सीगियां ते की उहदे विच सानूं सीखण नूं मिलिया वह सारियां चीज़ां तुहाडे नाल सांझियां करांगे। नाल बने रहो जिन्हां ने हल तक साडा चैनल सबसक्राइब नहीं किया चैनल सबसक्राइब कर दे। इस जगह पर जी हम तुम देख रहे होंगे कल एक पूरा ट्रैक्टर खड़ा सीगा ते अज खिल रहा पैगा ते एक गल डायलॉग मारा भी जे सानू तोड़ना आउंदा तो सानू जोड़ना भी आउंदा ते क्यों बबलू जे सानू का तोड़ना आउंदा सानू जोड़ना भी आउंदा ते असीं हुण तोड़े हैगा तोड़िया एक दो तरीके होंदे ने ट्रैक्टर तैयार करन दे पहले इहदे उत्ते गल करदे आपां ना खिलना देख लिया दो तरीके होंगे ने ट्रैक्टर तैयार करने एक तो होंगे भी स्टैप बाय स्टैप आप एक एक चीज़ खोलीए चैक करिए तो उन्होंने जोड़ दिए भी हाँ ट्रैक्टर रिपेयर हो गया उस तो बाद पेंट कर दिए है ना। दूसरा तरीका जिहड़ा साडे वाला भी सारा कुछ खोल लीए तो जिहड़ा कुछ भी चेंज होने वाला माड़ा ही भी प्रॉब्लम है नवा पा दो माड़ी जी भी प्रॉब्लम है नवी पा दो आह तरीका तो जिहड़ा पहले वाला तरीका है भी आप चैकअप किया पेंट करता है ना जिहड़ी चीज़ खराब सी वह पाती वो तरीका सस्ता है उहदे विच खर्चा घट हुंदा है तो आह तरीका जिहड़ा इहदे विच तां बहुत ज़्यादा खर्चा हो जाता है क्योंकि सारा कुछ चेंज करना हुंदा है माड़ी जी भी कोई चीज़ प्रॉब्लम वाली लगती हैगी थोड़ा जिहा भी शक हुंदा नाल दी नाल बदल दो जी तो हुण अपना फोर्ड 3050 साल पुराना ट्रैक्टर कई जगह तो अंग्रेजा वेलिया ने अंग्रेजा ने जड़िया होया सीगा ते असी खोलिया गया क्यों बोलू अंग्रेजा का जोड़िया होया अपने तोड़िया ते कई पार्ट कई नट ये यह जे ने हुण अज दे टाइम जिहड़े असी खोले ने भी जिहड़े अंग्रेजा ने कहे सीगे क्योंकि यह 1975 तो पहला मिल लो बाहरों ही बन के आउंदे सीगे ट्रैक्टर तो उस तो बाद अपने उरे कई साल बाद अपने उरे कई पार्ट बाहरों आते रहे तो फिर जाके उरे असैम्बल होने लगे ने तो हुण इहदे विच सब तो पहला तो ये पिछलों की गल कर देंगे ये सानू पहला इहदा सानू थोड़ा जिहा शक हो गया भी हैड च भी कोई ना कोई फर्क होगा क्योंकि जो कोई नवा ट्रैक्टर फोर्ड 3000 कहे जा जो पुराना जिहड़ा पहला बाहर तैयार होया हो जो खोलते हैं कई बार तो ऐ हुंदा यार भी ये चीज़ हो सकती है ना जी जे नुक्स बाद चो भी पिया होगा या कंपनी वालों ही ऐं आउंदा होगा ऐ पुछ ऐ लगता है भी कंपनी वालों ही एवं होगा तो वह नुक्स पहला पिछना का दिखाने तुहानू तो सब तो पहला तो हम पिछना की गल करते हैं पिछना के देखो ये ना एक आ चीज़ पूरी दबी हुई हैगी तो सानू यही चीज़ का पहला शक की पाया भी कंपनी वालों ये एवं आते होने फोर्ड 3000 के जोड़े पिस्टन ने क्योंकि जोड़ा फोर्ड 3600 का पिस्टन हैगा मेरे को पुराना पिस्टन है ये एवं इस तरीके साफ होंगे ठीक है जी ये उत्ते कोई वो नहीं होंगे है पर पिस्टन फिर भी बजते तो उरी ने जिड़िया साइडा तो एक उधरी साइड एक उधरी साइड है पिस्टन उरे बाल बाल जो बजते हैं पिस्टना तो उरे लगते हैं तो ये सानू ए हो गया भी ये कंपनी वालों ऐ कट वाला आता होगा भी ये कट हूँ भी बड़ा मुश्किल हो गया बड़ा पंगा पिया भी आपू तो यार लभना पेगा पिस्टन हूँ जिदे कट हो ते भी पुराने भी नहीं मिलने है फिर बाद च दिमाग ने काम किया भी ये बज बज के होया होया बई ये कंपनी वालों नहीं है क्योंकि ऐ तो हो नहीं सकता यार भी उरे कट हो उरे कट देन का भी मतलब नहीं बनता है कई ट्रैक्टर से आता भी है वो माड़ा जहा कमेंट करके दस्यो भी कि ट्रैक्टर से आता है फिर तिने पिस्टन जो असं ध्यान देखे तो एक दे कट सी
ਤੇ ਬਾਕੀ ਦੇ ਜ਼ਿਆਦਾ ਸੀਗੇ ਦੋ ਦੇ ਦੋ ਇਹਦਾ ਮਤਲਬ ਦੋ ਪਿਸਟਨ ਜ਼ਿਆਦਾ ਉੱਚੇ ਸੀ ਇਹਦੇ ਅਤੇ ਇੱਕ ਪਿਸਟਨ ਥੋੜ੍ਹਾ ਜਿਹਾ ਨੀਵਾਂ ਸੀਗਾ ਅਤੇ ਬਾਲ ਨਾਲ ਵੱਜ ਵੱਜ ਕੇ ਵੀ ਉਹਨੇ ਕਈ ਕਾਫੀ ਸਾਲ ਤੋਂ ਜਦੋਂ ਚੱਲੀ ਆ ਰਿਹਾ ਟਰੈਕਟਰ ਹੈ ਨਾ ਬਾਲ ਪਿਸਟਨ ਉੱਚੇ ਹੋਣ ਕਰਕੇ ਬਾਲ ਨਾਲ ਵੱਜ ਵੱਜ ਕੇ ਉਰੇ ਉਹ ਘੱਸ ਗਏ ਅਤੇ ਆਹ ਉਰੇ ਨਿਸ਼ਾਨ ਪੈ ਗਏ ਦੇਖੋ ਬਾਲ ਦੇ ਨਿਸ਼ਾਨ ਪੈ ਗਏ ਸਾਰੇ ਪਿਸਟਨਾਂ 'ਤੇ ਇੱਕ ਦੇ ਘੱਟ ਹੈਗਾ ਅਤੇ ਚਲੋ ਇਹ ਇਹ ਚੀਜ਼ ਸਾਨੂੰ ਦਿੱਕਤ ਆਈ ਇੱਕ ਵੀ ਬਾਕੀ ਇੱਕ ਨਵੀਂ ਚੀਜ਼ ਹੋਰ ਦੱਸ ਦਿੰਦਾ ਤੁਹਾਨੂੰ ਆਹ ਬਾਸਲ ਇਹ ਬਾਸਲ ਮੈਂ ਨਹੀਂ ਪਹਿਲਾਂ ਦੇਖੀ ਹੈਗੀ ਕਿਉਂਕਿ ਸਾਨੂੰ ਤਾਂ ਹਾਲੇ ਘੱਟ ਕੰਮ ਕਰਦੇ ਹੁਣ ਟਾਈਮ ਹੋਏਗਾ ਜਿਹੜੇ ਭਰਾ ਤੁਸੀਂ ਪੁਰਾਣੇ ਕੋਈ ਮਿਸਤਰੀ ਹੈਗੇ ਨੇ ਦੇਖ ਰਹੇ ਨੇ ਉਹਨਾਂ ਨੇ ਤਾਂ ਦੇਖੇ ਹੋਣੀ ਆ ਜਾਂ ਕੋਈ ਪੁਰਾਣੇ ਬੰਦੇ ਜਿਹਨਾਂ ਕੋਲ ਟਰੈਕਟਰ ਹੈਗੇ ਨੇਗੇ ਇਹ ਬਾਸਲ ਬਾਈ ਅੰਦਰ ਨੂੰ ਕੀ ਕਹਾਂਗੇ ਇਹਨੂੰ ਟੇਪਰ ਕਹਾਂ ਕੀ ਕਹਾਂਗੇ ਅੰਦਰ ਨੂੰ ਅਤੇ ਇਹ ਆਪਣਾ ਜਿਹੜੇ ਨਟ ਹੁੰਦਾ ਹੈ ਚੱਕੇ ਫੋੜਦਾ ਨਟ ਚੱਕੇ ਰਿੰਮ ਦਾ ਇੱਕ ਇਹਦੇ ਉੱਤੇ ਆ ਆਹ ਇਸ ਤਰੀਕੇ ਨਾਲ ਇਹ ਅੰਦਰ ਨੂੰ ਹੁੰਦੀ ਹੈਗੀ ਢਲਾਣ ਜੀ ਹੁੰਦੀ ਇਹਦੇ ਉੱਤੇ ਅਤੇ ਇਹਦਾ ਨਟ ਵੀ ਇਹੋ ਜਿਹੀ ਹੁੰਦਾ ਹੈਗਾ ਜਿਹੜਾ ਰਿੰਮ ਦਾ ਨਟ ਹੁੰਦਾ ਹੈਗਾ ਅਤੇ ਇਹਦੇ ਉੱਤੇ ਐਂ ਨਟ ਜੇ ਆਪਾਂ ਹੁਣ ਅੱਜ ਕੱਲ੍ਹ ਫੋੜ ਦੇ ਨਟ ਕੱਸ ਰਹੇ ਬਿਨਾਂ ਬਾਸਲਾਂ ਤੋਂ ਕੱਸਦੇ ਹਾਂ ਉਹ ਐਂ ਕੱਸ ਦਿੰਦੇ ਹਾਂ ਵੀ ਇਹਦੇ ਨਾਲ ਟਾਈਟ ਹੋ ਜਾਏ ਹੈ ਨਾ ਅੰਦਰ ਨੂੰ ਹੁੰਦਾ ਹੈਗਾ ਪਰ ਇਹਦੇ ਵਾਸਤੇ ਸਪੈਸ਼ਲ ਬਾਸਲ ਆਉਂਦੀ ਸੀ ਬਈ ਅਤੇ ਆਹ ਬਾਸਲ ਮੈਂ ਫੋੜ 3000 'ਚ ਦੇਖ ਰਿਹਾ ਹੁਣ ਅਤੇ ਇਹ ਬਾਸਲ ਉਰੇ ਰੱਖ ਕੇ ਫਿਰ ਇਹ ਨਟ ਟਾਈਟ ਹੋ ਜਾਂਦਾ ਹੈਗਾ ਅਤੇ ਇਹ ਬਾਸਲ ਵੀ ਸਾਂਭ ਕੇ ਰੱਖਣ ਵਾਲੀ ਚੀਜ਼ ਹੈਗੀ ਫੋੜ 3000 ਦੀ ਇਹ ਬਾਸਲ ਇਹ ਆਮ ਫੋੜ ਦੇ ਵਿੱਚ ਦਿਖਦੀ ਨਹੀਂ ਬਾਈ ਅਤੇ ਇਸ ਤੋਂ ਬਾਅਦ ਬਾਈ ਇਸ ਤੋਂ ਬਾਅਦ ਇਹਦੇ ਗੇਅਰਾਂ 'ਤੇ ਆ ਜਾਂਦੇ ਹੈਗੇ ਗੇਅਰਾਂ ਦੀ ਹਾਲਤ ਠੀਕ ਸੀ ਜਿਹੜੇ ਹਿਸਾਬ ਨਾਲ ਇਹਦੀ ਕੰਡੀਸ਼ਨ ਟਰੈਕਟਰ ਦੀ ਹੋਰ ਬਾਹਰੋਂ ਸੀਗੀ ਉਸ ਹਿਸਾਬ ਨਾਲ ਅੰਦਰੋਂ ਨਹੀਂ ਸੀ ਪਰ ਇਹਦੇ ਗੇਅਰ ਸਾਰੇ ਚੇਂਜ ਕਰਾਂਗੇ ਥੋੜ੍ਹੇ ਬਹੁਤੇ ਹੈਗੇ ਨੇ ਇਹਦੇ ਇਹਤੇ ਥੋੜ੍ਹੇ ਬਹੁਤੇ ਦਾਗੀ ਨੇ ਥੋੜ੍ਹੇ ਬਹੁਤੇ ਜ਼ਿਆਦਾ ਨਹੀਂ ਹੈਗੇ ਥੋੜ੍ਹੇ ਬਹੁਤ ਦਾਗੀ ਨੇ ਅਤੇ ਤੁਸੀਂ ਜਿੰਨੀਆਂ ਵੀ ਇਹਦੀਆਂ ਓਰੀਜਨਲ ਪਲੇਟਾਂ ਹੁੰਦੀਆਂ ਨੇਗੀਆਂ ਉਹਦੇ ਉੱਤੇ ਆ ਫੋੜ ਦਾ ਮਾਰਕਾ ਤੁਸੀਂ ਦੇਖੋਗੇ ਦੇਖੋ ਅਤੇ ਆ ਸਾਰੇ ਗੇਅਰਾਂ ਦੀ ਹਲਕਾ ਫੁਲਕਾ ਦਾਗੀ ਨੇਗੇ ਜਿਵੇਂ ਉਦੋਂ ਦਾਗ ਜਿਹਾ ਪੈ ਗਿਆ ਥੋੜ੍ਹੀ ਬਹੁਤੀ ਆਵਾਜ਼ ਹੋਊਗੀ ਅਤੇ ਇਸ 'ਚ ਬੈਟਰ ਕੀ ਹੈਗਾ ਵੀ ਆਪਾਂ ਇਹ ਸਾਰਾ ਹੀ ਚੇਂਜ ਕਰ ਦਈਏ ਅਤੇ ਆਹ ਸਾਰੇ ਕਿਤੇ ਦੇਖੋ ਫੋਮੋਗੋ ਦੀ ਮੋਹਰਾਂ ਨੇਗੀਆਂ ਅਤੇ ਹੁਣ ਡਿਸਟ੍ਰੀਬਿਊਟਰ ਦਾ ਜਿਹੜਾ ਸਿਲੰਡਰ ਜਿਹਾ ਹੁੰਦਾ ਹੈਗਾ ਸਲੀਵ ਹੁੰਦੀ ਹੈ ਡਿਸਟ੍ਰੀਬਿਊਟਰ ਦੀ ਉਹ ਟੁੱਟ ਗਈ ਹੋਊਗੀ ਕਿਸੇ ਟਾਈਮ ਇਹਦੀ ਅਤੇ ਉਸ ਟਾਈਮ ਦਾ ਆਹ ਟੁਕੜਾ ਲਿਫਟ ਵਾਲੀ ਹਾਂਡੀ ਦੇ ਵਿੱਚੋਂ ਨਿਕਲਿਆ ਗਿਆ ਇਹ ਡਿਸਟ੍ਰੀਬਿਊਟਰ ਦਾ ਟੁਕੜਾ ਪੂਰੇ ਦਾ ਪੂਰਾ ਇਹਦੀ ਹਾਂਡੀ ਦੇ ਵਿੱਚੋਂ ਨਿਕਲੇਗਾ ਕੋਈ ਪਤਾ ਨਹੀਂ ਲੱਗਿਆ ਹੋਊਗਾ ਟੁੱਟ ਗਿਆ ਜਾਂ ਫੁੱਟ ਗਿਆ ਹੋਊਗਾ ਕਿਸੇ ਤਰੀਕੇ ਹੈ ਨਾ ਅਤੇ ਇਹਦੀ ਅੰਦਰਲੀ ਹਾਂਡੀ ਹੈ ਜਿਹੜੀ ਲਿਫਟ ਵਾਲੀ ਇਹਦਾ ਹਾਲਤ ਦੇਖ ਲਓ ਪਰ ਇੱਕ ਯਾਰ ਜਿਹੜਾ ਇਹ ਰੰਗ ਯੂਜ਼ ਕਰਦੇ ਸੀ ਨਾ ਬਾਹਰਲੇ ਆ ਟਰੈਕਟਰਾਂ ਦੇ ਜਿੰਨੇ ਦੇ ਵੀ ਫੋਰਡ ਦੇ ਪਹਿਲਾਂ ਦੇ ਆਇਆ ਹੈਗਾ ਪਤਾ ਨਹੀਂ ਕਿਹੜਾ ਰੰਗ ਸੀ ਇੰਨਾ ਜ਼ਬਰਦਸਤ ਰੰਗ ਦੇ ਲਈ ਇੰਨੇ ਸਾਲ ਹੋ ਗਏ 50 ਸਾਲ ਹੋ ਗਏ ਟਰੈਕਟਰ ਬਣੇ ਨੂੰ ਅਤੇ ਰੰਗ ਨਵੇਂ ਦਾ ਨਵਾਂ ਪਿਆ ਮਾੜਾ ਜਿਹਾ ਪਾਣੀ ਮਾਰਨ ਦੀ ਦੇਰ ਹੈ ਨਵੇਂ ਦਾ ਨਵਾਂ ਪਿਆ ਅਤੇ ਲਿਫਟ ਦੇ ਵਿੱਚ ਬਹੁਤ ਸਾਰਾ ਗੰਦਗੀ ਸੀ ਇਹਦੇ ਵਿੱਚ ਬਾਕੀ ਲਿਫਟ ਖਾਲੀ ਇਹੀ ਰੱਖਣ ਦੀ ਕੋਸ਼ਿਸ਼ ਕਰਾਂਗੇ ਕਿਉਂਕਿ ਇਹ ਜੈਨੂਨ ਨਾਲ ਦੀ ਹੈ ਬਾਈ ਅਤੇ ਫੋੜ 3000 ਦੀ ਜਿਹੜਾ ਰੁੱਟਿਆ ਪੜਾਉਂਦੇ ਉਹ ਪਾਰਟ ਅਤੇ ਫੋੜ 3000 ਦੀ ਇਹ ਹਾਂਡੀ ਹੈਗੀ ਇਹਦੇ ਵਿੱਚ ਹੋਰ ਕੋਈ ਫਰਕ ਨਹੀਂ ਹੁੰਦਾ ਨਾ ਇਹਦਾ ਲੰਬਾਈ ਦਾ ਕੋਈ ਫਰਕ ਹੈ ਨਾ ਇਹਦਾ ਚੜਾਈ ਦਾ ਕੋਈ ਫਰਕ ਹੈ ਕੋਈ ਫਰਕ ਨਹੀਂ ਹੈਗਾ ਇਹਦਾ ਸਿਰਫ ਜਿਹੜਾ ਲਿਫਟ ਪਾਈਪ ਦਾ ਲਿਫਟ ਪਾਈਪ ਹੁੰਦਾ ਨਾ ਜਿਹੜਾ ਪੰਪ ਤੋਂ ਪਾਈਪ ਆ ਰਿਹਾ ਹੁੰਦਾ ਮੋਟੇ ਵਾਲਾ ਉਰੇ ਲੱਗਦਾ ਹੈਗਾ ਇਹਦਾ ਫਰਕ ਹੈਗਾ ਬਸ ਇਹਦੀਆਂ ਪਾਈਪਾਂ ਦੇ ਉਰੇ ਚੂੜੀਆਂ ਦਾ ਫਰਕ ਹੈਗਾ ਅਤੇ ਇਹ ਸਾਡੇ ਤੋਂ ਟੁੱਟ ਚੁੱਕਿਆ ਹੈਗਾ ਅਤੇ ਨਵਾਂ ਸਿਆਪਾ ਪੈ ਚੁੱਕਿਆ ਇਹ ਮਿਲਣਾ ਬਹੁਤ ਮੁਸ਼ਕਿਲ ਹੈਗਾ ਅਤੇ ਮੈਨੂੰ ਪਟਿਆਲਾ ਨਵਾਂ ਤਾਂ ਮਿਲਣਾ ਨਹੀਂ ਜੇ ਮਿਲਦਾ ਕਿ ਤੁਸੀਂ ਦੱਸਿਓ ਬਾਈ ਕਮੈਂਟ ਕਰਕੇ ਹੁਣ ਇਹ ਪਟਿਆਲੇ ਤੋਂ ਟਰੈਕਟਰ ਮੰਡੀ 'ਚੋਂ ਮਿਲੂਗਾ ਲੱਭਣਾ ਪਊ ਉਹ ਵੀ ਤਾਂ ਮਿਲੂਗਾ ਉਹ ਵੀ ਖੋਲ੍ਹਣਾ ਖੋਲ੍ਹ ਕੇ ਲੈਣਾ ਪੈਣਾ ਅਤੇ ਇਹ ਲੱਗਿਆ ਹੋਇਆ ਸੀਗਾ ਉਰੇ ਅਤੇ ਟੁੱਟ ਚੁੱਕਿਆ ਬਾਈ ਜੀ ਸਾਡੇ ਤੋਂ ਖੋਲ੍ਹਦੇ ਹੋਏ ਕੀ ਲਿਖਿਆ ਉਹ OSEL ਪਤਾ ਨਹੀਂ ਕੀ ਲਿਖਿਆ ਹੋਇਆ ਇਹਦੇ ਉੱਤੇ ਅਤੇ ਇਹ ਬਹੁਤ ਲਾਈਟ ਵੇਟ ਹੈ ਐਲੂਮੀਨੀਅਮ ਦਾ ਲੱਗਦਾ ਹੈਗਾ ਤਾਂ ਕਰਕੇ ਅਸੀਂ ਧੂੜੀ ਮਾਰ ਕੇ ਨਟ ਖੋਲ੍ਹਣ ਦੀ ਕੋਸ਼ਿਸ਼ ਕਰ ਰਹੇ ਸੀ ਇਹ ਟੁੱਟ ਚੁੱਕਿਆ ਨਟ ਤੋਂ ਇਕੱਲਾ ਇਹ ਚੀਜ਼ ਦਾ ਫਰਕ ਹੈ ਇਹਦਾ ਫੋੜ 3000 ਦੀ ਹਾਂਡੀ ਦਾ ਬਾਕੀ ਹੋਰ ਕੋਈ ਫਰਕ ਨਹੀਂ ਹੈਗਾ ਇਹਦੇ ਵਿੱਚ ਬਾਕੀ ਜੇ ਕੋਈ ਹੋਇਆ ਬਾਈ ਸਾਨੂੰ ਵੀ ਸਿੱਖਣ ਨੂੰ ਮਿਲੂਗਾ ਤੁਸੀਂ ਕਮੈਂਟ ਕਰਿਓ ਇਸ ਚੀਜ਼ 'ਤੇ ਵੀ ਜੇ ਕੋਈ ਹੋਰ ਵੀ ਫਰਕ ਹੈਗਾ ਅਤੇ ਇਸ ਤੋਂ ਬਾਅਦ ਬਾਈ ਇਹਦੀ ਗੇਅਰ ਹਾਂਡੀ ਆ ਗਈ ਗੇਅਰ ਵਾਲੀ ਹਾਂਡੀ ਅੰਦਰੋਂ ਇਹ ਕੰਡੀਸ਼ਨ ਦੇਖ ਲਓ ਇਹਦੀ ਇੱਕ ਵਾਰ 50 ਸਾਲ ਪੁਰਾਣਾ ਟਰੈਕਟਰ ਹੈ ਬਾਈ ਸਾਰਾ ਪਹਿਲੀ ਵਾਰ ਖੁੱਲ੍ਹਿਆ ਅਤੇ ਇਹਦੀ ਕੰਡੀਸ਼ਨ ਠੀਕ ਸੀ ਇਹਦੇ ਵਿੱਚ ਇੱਕ ਬੈਰਿੰਗ ਸੀਗਾ ਗੇਅਰਾਂ ਵਿੱਚ ਹਾਂ ਇਹਦੇ ਆ ਜਿਹੜਾ ਇਹਦੇ ਗੇਅਰ ਸੀ ਨਾ ਇਹ ਗੇਅਰਾਂ ਦੇ ਵਿੱਚੋਂ ਗੇਅਰ ਵਾਲੀ ਹਾਂਡੀ ਦੇ ਵਿੱਚੋਂ ਬੈਰਿੰਗ ਦੀ ਆ ਗੋਲੀ ਨਿਕਲੀ ਹੈਗੀ ਅਤੇ ਗੋਲੀ ਕਿਸੇ ਤਰੀਕੇ ਡਿੱਗ ਗਈ ਹੋਊਗੀ ਕੰਮ ਕੁੰਮ ਕਰਦੇ ਹੋਏ ਅਤੇ ਉਹਦੇ ਕਰਕੇ ਹੀ ਜਿਹੜਾ ਇਹਦਾ ਗਰਾਰੀਆਂ ਦਾ ਗੇਅਰ ਦੀ ਗਰਾਰੀਆਂ ਇਹਦੀਆਂ ਦਾ ਥੋੜ੍ਹਾ ਬਹੁਤਾ ਨੁਕਸਾਨ ਹੋਇਆ ਉਹ ਵੀ ਆਹ ਗੋਲੀ ਕਰਕੇ ਹੈ ਕਿਉਂਕਿ ਆਹ ਦੇਖ ਲਓ ਅੱਧੀ ਗੋਲੀ ਇਹ ਵੀ ਟੁੱਟੀ ਪਈ ਹੈਗੀ ਅਤੇ ਲੋਹੇ ਦੀ ਗੋਲੀ ਗੇਅਰ ਦੀਆਂ ਗਰਾਰੀਆਂ ਦੇ ਵਿੱਚੋਂ ਨਿਕਲੀ ਹੈ ਅਤੇ ਆਹ ਦੇਖੋ ਇਹਦਾ ਗੇਅਰ ਦੀ ਗਰਾਰੀਆਂ ਦਾ
ਜਿਹੜਾ ਨੁਕਸਾਨ ਹੋਇਆ ਗਾ ਇਹ ਤਾਂ ਹੀ ਹੋਇਆ। ਦੇਖੋ ਸਾਈਡ 'ਤੇ ਇਹਦੇ ਵਿੱਚੋਂ ਆਹ ਗੋਲੀ ਨਿਕਲੀ ਆ। ਅਤੇ ਹੁਣ ਵਾਰੀ ਆ ਬਾਈ ਇਹਦੀ ਕਰੈਂਕ ਦੀ। ਅਤੇ ਕਰੈਂਕ ਹਾਂ ਵੈਸੇ ਬਹੁਤ ਘੱਟ ਚਾਂਸ ਹੁੰਦੇ ਨੇ ਵੀ ਆਪਾਂ ਨੂੰ ਕਰੈਂਕ ਚੇਂਜ ਕਰਨ ਦੀ ਲੋੜ ਪਵੇ। ਅਤੇ ਚੇਂਜ ਕਰਕੇ ਯਾਰ ਫਿਰ ਗੱਲ ਵੀ ਨਹੀਂ ਬਣਦੀ। ਮੈਂ ਇੱਕ ਚੀਜ਼ ਦੇਖੀ ਹੈ ਵੀ ਜਦੋਂ ਆਪਾਂ ਕਰੈਂਕ ਚੇਂਜ ਕਰ ਦਿੰਦੇ ਹਾਂ ਉਹ ਗੱਲ ਬਣਦੀ ਨਹੀਂ ਹੈਗੀ, ਰਿਸਕ ਲੈਣਾ ਪਊਗਾ ਆਪਾਂ ਨੂੰ ਥੋੜ੍ਹਾ ਜਿਹਾ। ਅਤੇ ਇਹ ਵਾਲੀ ਜਿਹੜੀ ਇਹ 3000 ਦੀ ਕਰੈਂਕ ਹੈਗੀ ਇਹ ਇੰਜਨ 4 ਵਾਰ ਪਹਿਲਾਂ ਹੋ ਚੁੱਕਿਆ। ਅਤੇ ਇਹਦੇ 'ਤੇ ਤਾਂ ਹੁਣ ਦਿਖਾਉਣਾ ਕਰੈਂਕ ਦੀ 40 'ਤੇ ਹੈ, ਦਿਖ ਰਿਹਾ ਹੋਊਗਾ ਬਾਈ ਜੇ ਮਾੜਾ ਮੋਟਾ ਤੁਹਾਨੂੰ, 40 'ਤੇ ਆ ਕਰੈਂਕ ਇਸ ਟਾਈਮ। ਅਤੇ 40 'ਤੇ ਆ ਮਤਲਬ ਵੀ 4 ਵਾਰ ਇੰਜਨ ਹੋ ਚੁੱਕਿਆ। ਅਤੇ ਆਪਾਂ ਇਹਦਾ 5ਵੀਂ ਵਾਰ ਇੰਜਨ ਕਰਾਂਗੇ। ਇਸ ਤੋਂ ਬਾਅਦ ਜੇ ਇਹਦਾ ਇੰਜਨ ਕਰਨ ਦੀ ਲੋੜ ਪੈਂਦੀ ਹੈ ਤਾਂ ਕਰੈਂਕ ਹੀ ਚੇਂਜ ਕਰਨੀ ਪਊਗੀ। ਵੈਸੇ 60 'ਤੇ ਵੀ ਵਗ ਜਾਂਦੀ ਹੈ ਪਰ ਹੋ ਸਕਦਾ 2 ਵਾਰ ਹੋਰ ਇੰਜਨ ਹੋ ਸਕਦਾ। ਇਹ ਆਪਾਂ ਫਾਈਨਲ ਕਰਾਂਗੇ ਵੀ ਆਪਾਂ ਇਹ ਰਿਸਕ ਲੈਣਾ ਜਾਂ ਨਹੀਂ ਲੈਣਾ, ਕਿਉਂਕਿ 40 'ਤੇ ਕਰੈਂਕ ਹੈ। ਹੁਣ ਆਪਾਂ 50 'ਤੇ ਕਰਾਂਗੇ ਇਹਨੂੰ, 50 'ਤੇ ਕਰਾਂਗੇ। ਅਤੇ ਕਰੈਂਕ ਦੀ ਹਾਲਤ ਬਾਕੀ ਤੁਹਾਡੇ ਸਾਹਮਣੇ ਆ ਹੁਣ ਵੀ 4 ਵਾਰ ਜੇ 50 ਸਾਲ ਪੁਰਾਣਾ ਟਰੈਕਟਰ ਹੈ, ਜੇ 10 ਸਾਲ 'ਚ ਇੱਕ ਵਾਰ ਇੰਜਨ ਆਪਾਂ ਮੰਨ ਵੀ ਲਈਏ ਵੀ 10 ਸਾਲ 'ਚ ਇੱਕ ਵਾਰ ਇੰਜਨ ਹੋ ਗਿਆ ਤਾਂ ਕੋਈ ਬਾਹਲੀ ਵੱਡੀ ਚੀਜ਼ ਨਹੀਂ, ਕਿਉਂਕਿ ਟ੍ਰੇਨ ਨੇ ਕੰਮ ਵੀ ਕੀਤਾ ਹੋਊ ਇੰਨੇ ਸਾਲ ਕਰੈਂਕ ਨੇ ਬਰਾਬਰ। ਕੱਟ ਲੱਗੂ, ਖਾਸਾ ਲੱਗੂ ਉਹਨੇ ਤਾਂ ਕੱਟ, ਹਾਂ ਪ੍ਰੈਸ਼ਰ ਤਾਂ ਹੀ ਇੰਜਨ ਡਾਊਨ ਸੀਗਾ। ਅਤੇ ਉਸ ਤੋਂ ਬਾਅਦ ਬਾਈ ਹੁਣ ਕਰੈਂਕ ਵਾਲਾ ਵੀ ਹੋ ਗਿਆ ਆਪਣਾ। ਅਤੇ ਇਹਦਾ ਕਲੱਚ ਦੀ ਹਾਲਤ ਦਿਖਾਇਓ ਮਾੜੀ ਜਿਹੀ, ਪਹਿਲਾਂ ਕਲੱਚ ਦੀ ਹਾਲਤ ਕੀ ਸੀਗੀ, ਕਲੱਚ ਪਲੇਟ ਕਿੱਥੇ ਹੈਗੀ ਇਹਦੀ, ਆਹ ਵੀਲ ਹੈ ਇਹਦਾ ਅਤੇ ਇਹਦੇ ਉੱਤੇ ਤਰੇਣਾ ਆ ਹੀ ਜਾਂਦੀਆਂ ਨੇਗੀਆਂ, ਤਰੇਣਾ ਇਹਦੇ ਉੱਤੇ ਜ਼ਿਆਦਾ ਹੀ ਹੋਈ ਨੇ। ਵੈਸੇ ਫੋਰਡ 'ਤੇ ਬਹੁਤ ਘੱਟ ਆਉਂਦੀਆਂ ਨੇਗੀਆਂ, 911 ਸਵਰਾਜ 'ਤੇ ਬਹੁਤ ਜ਼ਿਆਦਾ ਤਰੇੜਾ ਆ ਜਾਂਦੀਆਂ ਨੇ। ਚੇਂਜ ਹੋਈ ਹੋਈ ਹੈਗੀ ਵੈਸੇ, ਆਪਾਂ ਵੀ ਨਵੀਂ ਹੀ ਪਾਵਾਂਗੇ। ਕਲੱਚ ਵਧੀਆ ਸੀਗਾ, ਹਾਲਤ ਇਹਦੀ ਵਧੀਆ ਸੀਗੀ ਇੱਕ ਵਾਰ 'ਚ, ਕਿਉਂਕਿ ਇਹ ਛੋਟੀ ਮੋਟੀ ਚੀਜ਼ਾਂ ਤਾਂ ਖੁੱਲਦੀਆਂ ਰਹਿੰਦੀਆਂ ਨੇਗੀਆਂ, ਹੁੰਦਾ ਰਹਿੰਦਾ ਇਹਨਾਂ ਦਾ ਕੰਮ। ਅਤੇ ਪ੍ਰੈਸ਼ਰ ਪਲੇਟ ਵੀ ਇਹਦੀ ਤਿੜਕੀ ਪਈ ਹੈਗੀ, ਸਾਰੀ ਤੇੜਾਂ ਪਈਆਂ ਨੇ ਪ੍ਰੈਸ਼ਰ ਪਲੇਟ ਦੇ ਵਿੱਚ। ਇਹ ਚੀਜ਼ਾਂ ਨਵੀਆਂ ਪੈ ਜਾਣ ਤਾਂ ਬੈਟਰ ਹੈਗਾ, ਜਿਵੇਂ ਹੋਊਗੀ 3-4 ਹਜ਼ਾਰ ਦੀ ਹੋਵੇ, ਜ਼ਿਆਦਾ ਮਹਿੰਗੀ ਨਹੀਂ ਹੈਗੀ ਪ੍ਰੈਸ਼ਰ ਪਲੇਟ ਇਹ ਜਿਹੜੀ ਇਹਦੀ ਓਰੀਜਨਲ ਜੀ ਆਪਾਂ ਨੇ ਕਰਨਾ ਹੋਇਆ ਕੰਮ। ਅਤੇ ਇਹਦੀ ਟੈਪਟਾਂ ਦਾ ਕੀ ਹਾਲ ਹੈ ਜੀ? ਅਤੇ ਹੁਣ ਇਹਦੀ ਜਿਹੜੀ ਟੈਪਟਾਂ ਨੇਗੀਆਂ, ਟੈਪਟਾਂ ਦੀ ਜ਼ਿਆਦਾ ਰਿਪੇਅਰ, ਇਹ ਇਹੋ ਜਿਹਾ ਪਾਰਟ ਹੈਗਾ ਵੀ ਜਿਹੜਾ ਬਹੁਤ ਘੱਟ ਲੋੜ ਪੈਂਦੀ ਹੈ ਆਪਾਂ ਨੂੰ ਚੇਂਜ ਕਰਨ ਦੀ, ਰਿਪੇਅਰ ਕਰਨ ਦੀ। ਅਤੇ ਇਹ ਟੈਪਟਾਂ ਬਹੁਤ ਸਹੀ ਪਈਆਂ ਨੇਗੀਆਂ, ਵਧੀਆ ਹਾਲਤ ਦੇ ਵਿੱਚ ਪਈਆਂ ਨੇ। ਅਤੇ ਬਾਕੀ ਜਿੰਨੇ ਵੀ ਹੋਰ ਪਾਰਟ ਨੇ ਉਹ ਤਾਂ ਚੇਂਜ ਹੋਣਗੇ ਹੋਣਗੇ। ਅਤੇ ਕਰਾਊਨ ਦੀ ਗੱਲ ਕਰਦੇ ਹਾਂ ਤਾਂ ਕਰਾਊਨ ਓਪੀਨੀਅਨ, ਕਰਾਊਨ ਇਹਦਾ ਭੱਜਿਆ ਫਿਰਦਾ ਸੀ ਬਾਈ, ਲੂਜ਼ ਬਹੁਤ ਹੈ ਕਰਾਊਨ, ਕਿਉਂਕਿ ਪੁਰਾਣਾ ਹੀ ਲੱਗਦਾ ਮੈਨੂੰ। ਆਹ ਦੇਖੋ ਇਹ 'ਚ ਪਲੇ ਬਹੁਤ ਹੈ, ਦਿਖ ਰਿਹਾ ਹੋਊ ਤੁਹਾਨੂੰ। ਅਤੇ ਆਹ ਦੇਖੋ ਕਰਾਊਨ ਦੀ ਹਾਲਤ, ਓਪੀਨੀਅਨ ਦੀ ਹਾਲਤ। ਅਤੇ ਇੰਨੇ ਇੰਨਾ ਦਾਗੀ ਹੋਣ ਦੇ ਬਾਵਜੂਦ ਵੀ ਇਹੀ ਫੋਰਡ ਦੀ ਖਾਸੀਅਤ ਹੈ ਬਾਈ, ਜਮ੍ਹਾਂ ਆਵਾਜ਼ ਨਹੀਂ ਸੀਗੀ, ਇੰਨਾ ਦਾਗੀ ਸੀਗਾ ਅਤੇ ਤੁਰਦੇ ਹੋਏ ਬਿਲਕੁਲ ਵੀ ਆਵਾਜ਼ ਨਹੀਂ ਕਰ ਰਿਹਾ ਸੀਗਾ ਟਰੈਕਟਰ, ਪਿੱਛੋਂ ਹਿੱਸੇ 'ਚ ਕੋਈ ਆਵਾਜ਼ ਨਹੀਂ ਸੀਗੀ। ਅਤੇ ਕਰਾਊਨ ਓਪੀਨੀਅਨ ਵੀ ਨਵਾਂ ਹੀ ਪੈਣਾ ਹੈਗਾ, 10 ਹਜ਼ਾਰ ਦਾ ਸੈੱਟ ਹੁੰਦਾ, 10-12 ਹਜ਼ਾਰ ਦਾ ਹੋ ਗਿਆ ਹੁਣ। ਅਤੇ ਇਹ ਵੀ ਨਵਾਂ ਹੀ ਪੈਣਾ ਹੈਗਾ ਪੂਰਾ, ਇਹਦੇ ਉੱਤੇ ਮੋਹਰ ਕਾਹਦੀ ਹੈ, ਫੋਰਡ ਦੀ ਹੈ। ਅਤੇ ਇਹਦੀ ਲੈਫਟ ਦੀ ਹਾਲਤ ਵੀ ਖਸਤਾ ਹੀ ਹੈ, ਲੈਫਟ ਦਾ ਵੀ ਸਾਰਾ ਕੋਸ਼ਿਸ਼ ਆਪਣੀ ਇਹੀ ਹੈ ਵੀ ਆਪਾਂ ਇਹਦਾ ਲੈਫਟ ਆਪਾਂ ਚੇਂਜ ਨਾ ਕਰਨਾ ਪਵੇ, ਜੇ ਚੇਂਜ ਕਰਨ ਦੀ ਲੋੜ ਪਈ ਫਿਰ ਬਾਈ ਚੇਂਜ ਕਰ ਦਾਂਗੇ। ਕੋਸ਼ਿਸ਼ ਇਹੀ ਹੈ ਕਿਉਂਕਿ ਇਹਦੇ ਉੱਤੇ ਸਾਰੀਆਂ ਮੋਹਰਾਂ ਨੇ, ਸਟੈਂਪ ਨੇਗੇ ਇਹਦੇ, ਅਤੇ ਪੂਰਾ ਓਰੀਜਨਲ ਆਹ ਜਿਹੜਾ ਅੰਦਰਲਾ ਸਾਰਾ ਹੈਗਾ, ਇਹਨੂੰ ਕੀ ਕਹਿੰਦੇ ਯਾਰ, ਇਹਨੂੰ ਆਪਾਂ ਇੱਕ ਤਾਂ ਚੂਹਾ ਹੁੰਦਾ ਹੈਗਾ ਇਹਦੀ, ਇਹਦਾ ਮੈਂ ਨਾਮ ਭੁੱਲ ਗਿਆ। ਇਹ ਵੀ ਇੱਕ ਤਰ੍ਹਾਂ ਨਾਲ ਇੰਜਨ ਹੀ ਹੈਗਾ, ਇਹਦਾ ਪਿਸਟਨ ਹੀ ਹੈਗਾ, ਇਹਦੇ ਇੱਕ ਤਰ੍ਹਾਂ ਇੰਜਨ ਹੀ ਆ, ਪਿਸਟਨ ਚੱਲਦਾ ਇਹਦੇ ਵਿੱਚ ਸਲੀਵ, ਅਤੇ ਇਹਦੇ ਵਿੱਚ ਪਿਸਟਨ ਵਾਂਗੂ ਚੱਲਦਾ ਹੈਗਾ, ਉਹਦੇ ਨਾਲ ਪ੍ਰੈਸ਼ਰ ਪੈਦਾ ਹੁੰਦਾ ਹੈ ਨਾ। ਅਤੇ ਇਹ ਵੀ ਸਾਰਾ ਨਵਾਂ ਪਾ ਲਾਂਗੇ। ਅਤੇ ਬਾਕੀ ਬਾਈ ਇਹਦਾ ਸਾਰਾ ਕੁਝ, ਟਿਊਬਾਂ ਪਈਆਂ ਨੇ ਸਾਈਡ 'ਤੇ, ਟਿਊਬਾਂ ਦੀ ਹਾਲਤ ਵੀ ਜਿਹੜੀਆਂ ਇਡਲੀਆਂ ਨੇਗੀਆਂ, ਆ ਪਲੇਟਾਂ ਪਲੂਟਾਂ ਨੇ ਸਾਰੀਆਂ ਖਰਾਬ ਨੇਗੀਆਂ। ਅਤੇ ਇਹਦੇ ਐਕਸਲ ਹੈਗੇ ਮਜ਼ਬੂਤ ਨੇ, ਓਰੀਜਨਲ ਐਕਸਲ ਹੈ। ਅਤੇ ਇਹ ਮੈਨੂੰ ਐਂ ਲੱਗਦਾ ਵੀ ਇਹ ਚੇਂਜ ਹੋਏ ਹੋਏ ਨੇ, ਕਿਉਂਕਿ ਇਹਦੇ ਉੱਤੇ ਚੈਕਨਟ ਆ ਗਿਆ। ਪਹਿਲਾਂ ਕੀ ਹੁੰਦਾ ਸੀਗਾ ਬਬਲੂ, ਪ੍ਰੈਸ ਹੋ ਗਏ, ਸਪੇਸਰ ਪਾਇਆ ਹੁੰਦਾ ਸੀਗਾ ਉਹਦੇ ਵਿੱਚ, ਜਿਹੜੇ ਪਹਿਲਾਂ ਵਾਲੇ ਟਰੈਕਟਰ ਆਉਂਦੇ ਸੀਗੇ। ਅਤੇ ਇਹਦੇ ਵਿੱਚ ਚੈਕਨਟ ਹੈਗਾ ਵੀ ਇਹ ਸਪੇਸਰ ਪ੍ਰੈਸ 'ਤੇ ਨਹੀਂ ਪ੍ਰੈਸ ਕਰਨਾ ਪੈਂਦਾ ਜੇ ਪੁਰਾਣਾ ਮਾਡਲ ਹੁੰਦਾ। ਅਤੇ ਇਹ ਮੈਨੂੰ ਐਂ ਲੱਗਦਾ ਵੀ ਚੇਂਜ ਹੋਇਆ ਹੋਇਆ, ਬਾਕੀ ਇਹ ਬਾਅਦ 'ਚ ਪਤਾ ਲੱਗੂਗਾ। ਅਤੇ ਟਿਊਬਾਂ ਪਈਆਂ ਨੇ, ਸਾਰਾ ਸਮਾਨ ਪਿਆ ਹੈਗਾ, ਸੈਲਫ ਪਿਆ ਹੈਗਾ ਪੁਰਾਣਾ, ਸੈਲਫ ਤਾਂ ਨਵਾਂ ਹੀ ਲਾਵਾਂਗੇ ਇਹਦੇ, ਕਿਉਂਕਿ ਸਟਾਰਟਿੰਗ 'ਚ ਤੋਂ ਬਾਅਦ 'ਚ ਕੋਈ ਪ੍ਰੋਬਲਮ ਨਾ ਆਵੇ। ਅਤੇ ਪੰਪ ਵੀ ਇਹਦਾ ਇੱਕ ਵਾਰ ਚੇਂਜ ਹੋਇਆ ਹੋਇਆ ਹੈਗਾ, ਮੇਰੇ ਹਿਸਾਬ ਨਾਲ ਇਹਦੇ ਰੂਟਰੀ ਆਉਂਦਾ ਸੀ ਪਹਿਲਾਂ,
ਤੇ ਆਹ ਪੰਪ ਇਹਦਾ ਡੀਜ਼ਲ ਪੰਪ। ਬਾਕੀ ਨਟ ਬੋਲਟ ਸਾਰੇ ਬਾਈ ਇੰਨੀ ਵਧੀਆ ਹਾਲਤ ਦੇ ਨਿਕਲੇ ਨੇਗੇ। ਆਏ ਦਾ ਇੰਜਨ ਬਲੌਕ ਹੈਗਾ, ਹਾਲੇ ਤੱਕ ਇਹਦੇ ਵਿੱਚ ਕੋਈ ਪ੍ਰੋਬਲਮ ਹੈ ਨਹੀਂ ਲੱਗਦੀ ਸਾਨੂੰ। ਬਾਕੀ ਸਲੀਬਾਂ ਪੱਟਣ 'ਤੇ ਪਤਾ ਲੱਗੂ ਜੇ ਕੋਈ ਪ੍ਰੋਬਲਮ ਹੋਈ, ਉਮੀਦ ਕਰਦੇ ਕੋਈ ਪ੍ਰੋਬਲਮ ਹੋਵੇ ਨਾ। ਅਤੇ ਬਾਕੀ ਇਹਦਾ ਕੰਮ ਜਿਹੜੇ ਨਟ ਸੀਗੇ, ਜਿਵੇਂ ਹੁਣ ਸਾਨੂੰ ਐਂ ਸੀਗਾ ਵੀ ਇੰਨੇ ਪੁਰਾਣੇ ਨਟ ਹੋ ਗਏ ਵੀ ਜਦੋਂ ਖੋਲ੍ਹਾਂਗੇ ਟੁੱਟ ਜਾਣਗੇ, ਵੀ ਜੋੜ ਲੱਗ ਕੇ ਟੁੱਟ ਜਾਣਗੇ। ਪਰ ਇਹ ਹੁਣ ਜੇ ਜਿਵੇਂ ਜਿਵੇਂ ਅੱਗੇ ਜ਼ਮਾਨਾ ਤਰੱਕੀ ਕਰੀ ਜਾਂਦਾ ਨਾ, ਮਟੀਰੀਅਲ 'ਚ ਆਪਾਂ ਉਹ ਕਰਨ ਲੱਗ ਗਏ, ਕੰਜੂਸੀਆਂ ਕਰਨ ਲੱਗ ਗਈਆਂ ਕੰਪਨੀਆਂ। ਅਤੇ ਹੁਣ ਦੇ ਨਟਾਂ ਦੇ ਅਤੇ ਪਹਿਲਾਂ ਵਾਲੇ ਨਟਾਂ ਦੇ ਵਿੱਚ ਬਹੁਤ ਫਰਕ ਹੈ। ਇੱਕ ਵੀ ਨਟ ਨਹੀਂ ਟੁੱਟਿਆ, ਆਹ ਇਕੱਲਾ ਜਿਹੜਾ ਉਹ ਸੀਗਾ ਐਲੂਮੀਨੀਅਮ ਦਾ ਸੀ ਉਹ ਟੁੱਟਿਆ ਇਕੱਲਾ, ਉਹ ਵੀ ਸਾਡਾ ਧੱਕਾ ਕਰਨ ਕਰਕੇ ਟੁੱਟਿਆ ਹੈਗਾ। ਅਤੇ ਇੱਕ ਵੀ ਨਟ ਨਹੀਂ ਟੁੱਟਿਆ ਪੁਰਾਣਾ, ਬਹੁਤ ਮਜ਼ਬੂਤ ਨਟ ਆਉਂਦੇ ਸੀ ਪਹਿਲਾਂ। ਹੁਣ ਮਾਤਾ ਦਾ ਮਾਲੀ ਅਤੇ ਆਹ ਗਿੰਨੀ ਵੀ ਆ ਗਿਆ ਹੈਗਾ। ਗਿੰਨੀ ਕਹਿੰਦਾ ਬਸ ਹੁਣ ਕਹਿੰਦਾ ਖੰਡਿਆ ਤੁਸੀਂ ਦਿੱਤਾ, ਤੋੜ ਤੁਸੀਂ ਦਿੱਤਾ, ਜੋੜੂ ਮੈਂ ਹੈ ਨਾ। ਮੇਰਾ ਜੋੜਾ ਹੋਈ ਦੇਖ ਲਿਓ, ਮੇਰਾ ਜੋੜਾ ਹੋਈ ਚਲਾ ਲਿਓ, ਕਹੇ ਲਾ ਲਿਓ ਕਿਹੜੇ ਹੈ। ਅਤੇ ਯਾਰ ਬੰਦਾ ਸਿੱਖਦਾ ਹੀ ਰਹਿੰਦਾ ਹੈਗਾ, ਪਰ ਐਂ ਵੀ ਅਸੀਂ ਜਿੰਨਾ ਕੁ ਸਿੱਖੇ ਬਹੁਤ ਹੈ, ਵਧੀਆ ਸਿੱਖ ਗਏ। ਪਰ ਆਪਣੇ ਵੱਲੋਂ ਬੈਸਟ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਅਸੀਂ ਸਿਰਫ ਪੈਸੇ ਖਰਚ ਸਕਦੇ ਹਾਂ ਵੀ ਵਧੀਆ ਤੋਂ ਵਧੀਆ ਚੀਜ਼ ਲਿਆ ਸਕਦੇ ਹਾਂ, ਲਾ ਸਕਦੇ ਹਾਂ। ਬਾਕੀ ਆ ਜਿਹੜਾ ਕੰਮ ਇਹਦਾ ਤਜਰਬੇ ਨਾਲ ਹੀ ਆਉਂਦਾ। ਪਰ ਐਂ ਵੀ ਜੇ ਅਸੀਂ 2 ਸਾਲ ਪਹਿਲਾਂ ਸਿੱਖੀ ਸਾਨੂੰ ਕੁਛ ਵੀ ਨਹੀਂ ਪਤਾ ਸੀ, ਹੁਣ ਅਸੀਂ ਖੋਲ੍ਹ ਲੈਂਦੇ ਹਾਂ, ਸਾਨੂੰ ਇਕੱਲੀ ਇਕੱਲੀ ਚੀਜ਼ ਦਾ ਨਾਮ ਪਤਾ ਲੱਗ ਗਿਆ, ਇੰਨੀ ਬਹੁਤ ਵੱਡੀ ਗੱਲ ਹੋਈ ਪਈ ਹੈਗੀ। ਅਤੇ ਹੁਣ ਅਸੀਂ ਕਿਤੋਂ ਕੰਮ ਹੋਰ ਕਰਨੇ ਨੇ, ਉਹ ਵਾਲੇ ਕੰਮ ਕਰੀਏ, ਉਸ ਤੋਂ ਬਾਅਦ ਤੁਹਾਨੂੰ ਅੱਗੇ ਵੀਡੀਓ ਦਿਖਾਉਂਦੇ ਹਾਂ। ਅਤੇ ਹੁਣ ਵਾਰੀ ਹੈ ਤੁਹਾਡੇ ਗਿੱਬੇ ਵਾਲੇ ਜਾਮੇ ਦੀ, ਲੈ ਜਾਓ ਯਾਰ ਜਿੱਤ ਲਓ ਜਾਮਾ ਯਾਰ, ਤੁਹਾਡੇ ਤੋਂ ਜਾਮਣ ਜਿੱਤੇ। ਇੱਧਰ ਗਿੰਨੀ ਦੀ ਸਲਾਹ ਬਦਲਦੀ ਜਾਂਦੀ ਹੈ, ਗਿੰਨੀ ਦੀ ਸਲਾਹ ਬਦਲਦੀ ਜਾਂਦੀ ਹੈ, ਇਹਨੂੰ ਜਾਮੇ ਨਾਲ ਪਿਆਰ ਹੋਈ ਜਾਂਦਾ ਇਹਨੂੰ। ਅਤੇ ਚਲਾਉਂਦੇ ਨਹੀਂ ਹੈਗੇ ਹੈਂ, ਤਾਂ ਹੀ ਤਾਂ ਚਲਾਉਂਦੇ ਨਹੀਂ ਵੀ ਇਹਦੇ ਨਾਲ ਪਿਆਰ ਨਾ ਹੋਵੇ, ਜੇ ਸਾਨੂੰ ਪਸੰਦ ਆ ਗਿਆ ਅਸੀਂ ਰੱਖ ਲੈਣੇ। ਅਤੇ ਗਿਵਵੇ ਬਾਈ ਕਮੈਂਟ ਦੱਬੀ ਰੱਖੋ, ਅਤੇ ਜਲਦੀ ਗਿਵਵੇ ਕੱਢ ਦਿਆਂਗੇ। 2 ਲੱਖ ਸਬਸਕ੍ਰਾਈਬਰ ਆਪਣੇ ਹੋਣ ਵਾਲੇ ਨੇ, ਅਤੇ ਵੀਡੀਓ ਨੂੰ ਸ਼ੇਅਰ ਵੀ ਕਰ ਦਿਆ ਕਰੋ। ਅਤੇ ਪੰਜਾਬ ਦਾ ਨੰਬਰ ਹੈ ਬਾਈ ਯਾਮਾ ਤੁਹਾਡੇ ਲਈ, ਅਸੀਂ ਇਹ ਗਿਵਵੇ ਕਰਨਾ ਹੈਗਾ ਸਟਾਰਟਿੰਗ, ਪਤਾ ਨਹੀਂ ਕਿੰਨੇ ਦਿਨਾਂ ਬਾਅਦ ਚੱਕ ਰਿਹਾ, ਮਾਰਨ ਦੋ ਇਹਨੂੰ 15 ਮਿੰਟ ਕੇ ਇੱਕ ਇੱਕ 15 ਮਿੰਟ ਵਾਲਾ ਨਹੀਂ ਹੈਗਾ। ਮੈਂ ਬਾਈ ਗਿਵਵੇ ਦੇ ਵਿੱਚ ਜਿੱਤ ਸਕਦੇ ਤੁਸੀਂ ਚੈਨਲ ਸਬਸਕ੍ਰਾਈਬ ਕਰਕੇ ਅਤੇ ਕਮੈਂਟ ਕਰਕੇ। ਹਾਂ ਸਟਾਰਟਿੰਗ ਵਧੀਆ, ਸਾਰਾ ਕੁਝ ਵਧੀਆ ਜਾਮੇ ਦਾ। ਅਤੇ ਥੋੜ੍ਹਾ ਬਹੁਤਾ ਐਂ ਨਾਲ ਵੀ ਅਸੀਂ ਵੀ ਹੱਥ ਜਿਹਾ ਮਰਵਾਤਾ ਸੀ, ਮੈਂ ਫਿਰ ਖੜਵਾਤਾ ਐਂ ਹੱਥ ਜਿਹਾ ਮਾਰ ਕੇ ਇਹਦੇ ਉੱਤੇ, ਅਤੇ ਐਂ ਖੜ੍ਹਾ ਯਾਰ, ਇਹਦੀਆਂ ਲਾਈਟਾਂ ਲੁੱਟਾਂ ਫਾਲਤੂ ਚੀਜ਼ਾਂ ਪੱਟਣ ਵਾਲੀਆਂ। ਹਾਂ ਸਿਲਵਰ ਜਿਹਾ ਕਰ ਦਿਓ ਨਾ, ਹਾਂ ਅਤੇ ਆਹ ਫਾਲਤੂ ਚੀਜ਼ਾਂ ਪੱਟ ਦਿਓ ਇਹਦੀਆਂ, ਜਿਹੜੀਆਂ ਵੀ ਤੁਹਾਨੂੰ ਲੱਗਦੀਆਂ ਨੇ ਰਿਸਟ ਵਾਲੀਆਂ, ਆਹ ਲਾਈਟਾਂ ਲੁੱਟਾਂ ਜਿਹੀਆਂ ਪੱਟ ਦਿਓ ਯਾਰ। ਕੁੱਕ ਮਾਰਦੇ ਇਹਦੇ ਵੀ ਉੱਤੇ ਵੀ ਹੱਥ ਯਾਰ, ਗਿਵਵੇ ਤੋਂ ਪਹਿਲਾਂ ਇਹਨੂੰ ਇੱਕ ਵਾਰ ਚੰਗੀ ਤਰ੍ਹਾਂ ਸੈੱਟ ਕਰ ਲਾਂਗੇ ਆਪਾਂ। ਅਤੇ ਕੰਡੀਸ਼ਨ ਬਾਈ ਤੁਹਾਡੇ ਸਾਹਮਣੇ ਜਾਮੇ ਦੀ, ਜਿੱਤੋ 100। ਇਹ ਇਹੋ ਜਿਹੀ ਚੀਜ਼ ਹੈ ਜੇ ਤੁਹਾਡੇ ਕੋਲ ਤੁਸੀਂ ਆਪਾਂ ਪੈਸੇ ਲੈ ਕੇ ਵੀ ਲੱਭਣ ਜਾਂਦੇ ਹਾਂ ਨਾ, ਨਹੀਂ ਲੱਭਦਾ ਹੈਗਾ, RX 100 ਯਾਮਾ ਫਰੀ ਫਰੀ ਬਦਲ ਰਹੀ ਹੈ ਸਲਾਹ ਨਾ, ਗਿੰਨੀ ਦੀ ਸਲਾਹ ਬਦਲ ਰਹੀ ਹੈ, ਮੇਰੀ ਸਲਾਹ ਬਦਲ ਰਹੀ ਹੈ, ਨਹੀਂ ਪਤਾ ਅਸੀਂ 135 ਕਰਦੀ ਹੈ, 135 ਗਿਵਵੇ ਕਰਦੀ ਹੈ, 100 ਰੱਖ ਲਈਏ। ਆ 135 ਖੜਾ ਹੈਗਾ ਇਹਦਾ, ਅਤੇ ਇਹਦਾ ਫਰਕ ਹੈਗਾ ਇਹਦੀ ਚਲਾਈ ਦਾ, ਇਹ 'ਚ ਥੋੜ੍ਹੀ ਜਿਹੀ ਪਾਵਰ ਜ਼ਿਆਦਾ ਹੈ, ਇਹ ਥੋੜ੍ਹਾ ਜਿਹਾ ਭੱਜਦਾ ਘੱਟ RX, ਇਹਦੀ ਆਵਾਜ਼ ਵਧੀਆ ਹੈਗੀ। ਅਤੇ ਅੱਗੇ ਕਰਿਜ਼ਮਾ ਖੜਾ 223 cc, ਆ 135 ਹੈ RX, ਅਤੇ ਆਹ 100 ਖੜਾ ਹੈਗਾ, ਅਤੇ ਆਹ 883 cc ਖੜਾ ਬਾਈ, ਅਤੇ ਅੰਦਰ ਇੱਕ 350 cc ਖੜਾ, ਉਹ ਮੈਂ ਕੱਲ੍ਹ ਲਗਾਇਆ ਸੀ, ਅਤੇ ਉਹ 99 cc ਖੜਾ, 1200 cc ਖੜੀ ਹੈਗੀ, 1200-1300 cc ਹੈ। ਮੈਂ ਇੱਕ ਚੀਜ਼ ਦੇਖੀ ਹੈਗੀ, ਹਾਰਲੇ ਅਤੇ ਸਵਿਫਟ ਦੇ ਵਿੱਚ ਕੋਈ ਜ਼ਿਆਦਾ ਫਰਕ ਨਹੀਂ ਹੈਗਾ ਪਿਕਅਪ ਦੇ ਮਾਮਲੇ 'ਚ, ਕਿਉਂਕਿ ਉੰਨੀ ਕੀ ਭੱਜਦੀ ਹੈ, 160-170 ਤੇ ਜਾਂਦੇ ਆ, 160-170 ਤੇ ਆਇਰਨ ਜਾਂਦਾ ਹੈਗਾ, ਅਤੇ ਪਿਕਅਪ ਵੀ ਮੈਨੂੰ ਥੋੜ੍ਹੀ ਬਹੁਤੀ ਇਹਨਾਂ ਦੀ ਸੇਮ ਲੱਗਦੀ ਹੈਗੀ ਹਾਰਲੇ ਅਤੇ ਸਵਿਫਟ ਦੀ।
ਕੰਪੇਅਰ ਕਰਦਾ ਜਦੋਂ ਮੈਂ ਚਲਾ ਕੇ ਦੇਖਦਾ ਉਦੋਂ। ਅਤੇ ਹਾਂਜੀ ਵੀਰੇ, ਰਾਤ ਦੇ 9 ਵੱਜ ਚੁੱਕੇ ਨੇਗੇ ਅਤੇ ਇੱਕ ਦੋਸਤ ਛੋਟੇ ਛੋਟੇ ਹੋਰ ਕੰਮ ਸੀ ਉਹ ਕਰ ਰਹੇ ਸੀਗੇ, ਇੱਕ ਦਫ਼ਤਰ ਬਣਾ ਰਿਹਾ, ਤੁਹਾਨੂੰ ਪਤਾ ਹੀ ਹੈਗਾ। ਮੈਂ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਵੀ ਦੱਸਿਆ ਸੀਗਾ ਵੀ ਆਪਣਾ ਦਫ਼ਤਰ ਤਿਆਰ ਕਰ ਰਹੇ ਹਾਂਗੇ, ਵੀ ਬੈਠਣ ਨੂੰ ਆਏ ਗਏ ਭਰਾ ਵਾਸਤੇ, ਉਹਨਾਂ ਵਾਸਤੇ ਹੈ ਨਾ ਬੈਠਣ ਨੂੰ ਹੋਜੂਗਾ, ਅਤੇ ਆਪਣੀ ਐਡੀਟਿੰਗ ਵਾਸਤੇ ਵੀ ਉੱਥੇ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਆਪਣਾ ਸਾਰਾ ਸੈਟਅਪ ਉੱਥੇ ਆ ਜੇ। ਅਤੇ ਗਿਵ ਅਵੇ ਸ਼ੁਰੂ ਹੋ ਰਿਹਾ, ਕਮੈਂਟ ਕਮੁੰਟ ਦੱਬ ਕੇ ਰੱਖੋ ਬਾਈ ਸਾਰੀਆਂ ਵੀਡੀਓ 'ਤੇ। ਇੱਕ ਲਾਈਕ ਬਹੁਤ ਘੱਟ ਆ ਰਹੇ ਨੇ ਵੀਡੀਓ 'ਤੇ, ਲਾਈਕ ਕਰਦਿਆ ਕਰੋ, ਕਮੈਂਟ ਕਰਦਿਆ ਕਰੋ। ਮੇਰੇ ਹਿਸਾਬ ਨਾਲ ਜਦੋਂ 5000 ਲਾਈਕ ਹਰੇਕ ਵੀਡੀਓ 'ਤੇ ਆਉਣ ਲੱਗ ਗਏ ਫਿਰ ਆਪਾਂ ਅਨਾਊਂਸ ਕਰਾਂਗੇ ਆਪਣਾ ਗਿਵ ਅਵੇ। ਅਤੇ 2 ਲੱਖ ਸਬਸਕ੍ਰਾਈਬਰ ਆਪਣੇ ਪੂਰੇ ਹੋਣ ਵਾਲੇ ਨੇਗੇ, ਅਤੇ ਆ ਜਾਮਾ ਤੁਹਾਨੂੰ ਗਿਫਟ ਦੇਣਾ ਹੈਗਾ। ਅਤੇ ਜੇ ਬੰਦੇ ਪਾਰਟੀਸਪੇਟ ਹੀ ਨਹੀਂ ਕਰਨਾ ਚਾਹੁੰਦੇ ਫਿਰ ਗਿਵ ਅਵੇ ਦੇਣ ਦਾ ਵੀ ਫਾਇਦਾ ਨਹੀਂ ਹੈ ਨਾ। ਜੇ ਪਾਰਟੀਸਪੇਟ ਜਿਵੇਂ 5000 ਲਾਈਕ ਆਉਣ ਲੱਗ ਗਏ ਹਰੇਕ ਵੀਡੀਓ ਦੇ ਉੱਤੇ, ਕਮੈਂਟ ਵੀ ਕਰਨਗੇ ਬੰਦੇ, ਤਾਂ ਫਿਰ ਉਹ ਚੀਜ਼ ਦੇਣ ਦਾ ਫਾਇਦਾ ਵੀ ਹੈ ਨਾ। ਵੀ ਜਦੋਂ ਕੋਈ ਇੰਟਰਸਟਡ ਹੀ ਨਹੀਂ ਹੈਗਾ ਫਿਰ ਆਪਾਂ ਵੀ ਕੀ ਕਰ, ਵੀ ਧੱਕੇ ਨਾਲ ਗਿਵ ਅਵੇ ਕਰਨ ਲੱਗ ਜਾਈਏ ਹੈ ਨਾ। ਵੀ ਜੇ ਇੰਟਰਸਟਡ ਹੋਣਗੇ ਭਰਾ ਸਾਰੇ ਹੈ ਨਾ, ਕਿਸੇ ਨੂੰ ਜੇ ਤੁਹਾਨੂੰ ਨਹੀਂ ਲੋੜ, ਤੁਹਾਡੇ ਕਿਸੇ ਰਿਸ਼ਤੇਦਾਰ ਨੂੰ ਮੋਟਰਸਾਈਕਲ ਦੀ ਲੋੜ ਹੋਊਗੀ ਉਹਨੂੰ ਕਰਾ ਦਿਓ ਬਾਈ, ਉਹ ਸਾਰੀਆਂ ਸ਼ਰਤਾਂ ਪੂਰੀਆਂ, ਚੈਨਲ ਸਬਸਕ੍ਰਾਈਬ ਕਰਵਾ ਦਿਓ ਹੈ ਨਾ। ਕਿਸੇ ਯਾਰ ਦੋਸਤ ਨੂੰ ਲੋੜ ਹੋਊਗੀ, ਕਿਸੇ ਆਂਢੀ ਗੁਆਂਢੀ ਨੂੰ ਲੋੜ ਹੋਊਗੀ ਉਹਨਾਂ ਨੂੰ ਕਰਵਾ ਦਿਓ, ਤਾਂ ਕੀ ਪਤਾ ਕਿਹਨੂੰ ਨਿਕਲ ਜਾਵੇ। ਪਹਿਲਾਂ ਵਾਲੇ ਗਿਫਟ ਨਿਕਲੇ ਨੇ ਸਾਰੇ ਭਰਾਵਾਂ ਨੂੰ ਹੈ ਨਾ, ਉਸੇ ਤਰੀਕੇ ਨਾਲ ਕੋਈ ਪਤਾ ਨਹੀਂ ਗਾ ਕਿ ਕਿਵੇਂ ਹੋ ਜਾਵੇ। ਅਤੇ ਆਪਾਂ ਤਾਂ ਚਲੋ ਹੈਗੀ ਛੋਟੀ ਚੀਜ਼ ਆ, ਪਰ ਇਕੱਲੇ ਗਿਵ ਅਵੇ ਵਾਸਤੇ ਇੱਕ ਬੇਨਤੀ ਹੋਰ ਹੈ, ਇਕੱਲੇ ਗਿਵ ਅਵੇ ਵਾਸਤੇ ਜਾਂ ਯਾਮੇ ਵਾਸਤੇ ਸਾਡਾ ਚੈਨਲ ਸਬਸਕ੍ਰਾਈਬ ਨਾ ਕਰਿਓ ਬਾਈ ਭਰਾ, ਬੇਨਤੀ ਹੈ ਨਾ। ਵੀ ਕਈ ਭਰਾ ਜਿਵੇਂ ਬਾਅਦ 'ਚੋਂ ਅਨਸਬਸਕ੍ਰਾਈਬ ਕਰ ਜਾਂਦੇ ਨੇ, ਉਹ ਚੀਜ਼ ਵਾਸਤੇ ਬੇਨਤੀ ਹੈ। ਬਹੁਤ ਭਰਾ ਪੁਰਾਣੇ ਜੁੜੇ ਹੋਏ ਨੇਗੇ, ਬਹੁਤ ਸਾਰਾ ਪਿਆਰ ਦੇ ਰਹੇ ਨੇਗੇ, ਅਤੇ ਉਮੀਦ ਕਰਦਾ ਉਹਨਾਂ ਨੂੰ ਸਾਰਿਆਂ ਨੂੰ ਨਿਕਲੇ, ਅਤੇ ਜਿਹਨਾਂ ਨੂੰ ਐਸੀ ਵਧੀਆ ਲੱਗਦੇ ਹੈ ਉਹਨਾਂ ਨੂੰ ਤੋਹਫੇ ਨਿਕਲਣ ਬਾਈ। ਅਤੇ ਬਾਕੀ ਕਿਸਮਤ ਹੈ ਬਾਈ, ਦੇਖਦੇ ਹਾਂਗੇ। ਇਸ ਬਾਰੇ ਕਰਨ ਦੀ ਕੋਸ਼ਿਸ਼ ਇਹੀ ਹੈ, ਫਿਰ ਫੋਰਡ ਸੋਚਿਆ ਹੋਇਆਗਾ ਵੀ ਉਹ ਆਪਾਂ ਕਦੋਂ ਕਰ ਪਾਉਂਦੇ ਹਾਂ, ਵੀ ਫੋਰਡ ਵੀ ਗਿਵ ਅਵੇ ਰੱਖ ਦਈਏ ਆਪਾਂ, ਜਲਦੀ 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 ਉਸ ਉੱਥੇ ਤੱਕ ਵੀ ਪਹੁੰਚਾਂਗੇ। ਅਤੇ ਚਲੋ ਬਾਈ, ਇਸੇ ਤਰੀਕੇ ਨਾਲ ਪਿਆਰ ਬਣਾਈ ਰੱਖੋ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਅਤੇ ਫੋਰ 3000 ਦਾ ਅਗਲੇ ਕੰਮ ਕੱਲ੍ਹ ਨੂੰ ਦਿਖਾਵਾਂਗੇ, ਅਤੇ ਇਹ ਟਰੈਕਟਰ ਦੇ ਕੰਮਾਂ ਦੇ ਨਾਲ ਨਾਲ ਮੈਂ ਤੁਹਾਨੂੰ ਖਰਚੇ ਵੀ ਨਾਲ ਨਾਲ ਦੱਸੂਗਾ, ਜਿੰਨੀਆਂ ਵੀ ਵੀਡੀਓਜ਼ ਆਉਣਗੀਆਂ ਉਹਦੇ ਨਾਲ ਨਾਲ ਮੈਂ ਤੁਹਾਨੂੰ ਇਹ ਖਰਚੇ ਵੀ ਦੱਸੂਗਾ ਵੀ ਕਿੰਨਾ ਖਰਚਾ ਹੁਣ ਤੱਕ ਹੋ ਚੁੱਕਿਆ ਹੈਗਾ। ਕਹਿਣ ਦਾ ਮਤਲਬ ਵੀ ਖਰਚਾ ਵੀ ਜਿਵੇਂ ਅਸੀਂ ਕਿਤੇ ਜਾ ਰਹੇ ਹਾਂਗੇ ਉਹ ਸਾਰਾ ਕੁਝ ਵੀ ਮੈਂ ਦੱਸਦਾ ਰਹੂੰਗਾ, ਅਤੇ ਮੈਂ ਆਪ ਵੀ ਨੋਟ ਕਰ ਰਿਹਾਗਾ ਵੀ ਉਹ ਚੀਜ਼ ਵੀ ਕਿਹੜਾ ਪਾਰਟ ਕਿੰਨੇ ਦਾ ਆਇਆ, ਕਿੰਨਾ ਕਿੱਧਰ ਜਾਣ 'ਤੇ ਤੇਲ ਦਾ ਖਰਚਾ ਹੋਇਆ, ਕਿੰਨਾ ਕੀ ਹੋਇਆ, ਉਹ ਸਾਰੀ ਚੀਜ਼ਾਂ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗਾ। ਅਤੇ ਚਲੋ ਦੋਸਤੋ, ਇਸੇ ਤਰੀਕੇ ਨਾਲ ਪਿਆਰ ਬਣਾਈ ਰੱਖੋ ਬਾਈ, ਮਿਲਦੇ ਅਗਲੀ ਵੀਡੀਓ ਦੇ ਵਿੱਚ। ਦਿਲੋਂ ਧੰਨਵਾਦ ਤੁਹਾਡਾ ਸਾਰਿਆਂ ਦਾ।